स्वागत है जी एक बार फिर आप सब का अज्ज दे रिलीजियस सैगमेंट विच। मेरे नाल साथ देणगे ज्ञानी जसबीर सिंह जी, जिहड़े साडे मेहमान हन अकाली सिंह सोसाइटी वैंकूवर तों। अज्ज दा साडा विशा रहेगा कि असीं जदों गुरबाणी पढ़दे हाँ तां की सिर्फ असीं इस नूं पढ़न तक ही सीमित कर देने हाँ या इस विच जो मैसेज है उस नूं समझण दा भी यतन करदे हाँ। बहुत बार असीं सुणदे हाँ देख के अंडित करना, असीं जदों अरदास भी करदे हाँ तो इस विच कहिंदे हाँ जिन्हां सिंघां सिंघणियां ने धर्म हेठ सीस दित्ते बंद बंद कटाए खोपड़ियां लुहाइयां, फिर असीं कहिंदे देख के अंडित कीता, इसका की मतलब है कि इस विचों ग्रहण करना है? आओ जानकारी लेने ज्ञानी जसबीर सिंह जी तो। ज्ञानी जी जय हनु, वाहेगुरु जी का खालसा वाहेगुरु जी की फतेह। जी देख के अंडित करना जी, ये की मतलब है कि जो असी देख रहे हैं उसनों असी नज़रअंदाज कर दिए? जिस तरह हकीकत जी होंगी कई बार असं कहने जी कि पर्दा पा दो, कि पर्दा पाना जी इन्होंने चीज़ों? हाँ देखो, यदा अखरी अर्थ तो यही आ देख के अंडित करन दा, राइट। पर भाव अर्थ जो बड़ा डूंगा, देख के अंडिठ करन दा ये बिल्कुल भाव नहीं कि जेकर तुसी कोई कर्म कर रहे आ जिहड़ा इंसानियत लई समाज लई किसी लई भी घातक आ जां कोई होर इहो जी बुरियाई कर रहे आ जी, तुसी देखो और देख के अखां बंद कर लो जी, नहीं ऐसा बिल्कुल भाव नहीं। ओके, देखो साडा जिहड़ा गुरबाणी ते है ही आ, जिवें असीं इतिहास वल नज़र मारीए जी, गुरु साहिबान गुरु नानक साहब तो शुरू करिए असीं गल, जेकर गुरु नानक साहब हर तरह के अन्याय के जुल्म के पखंड के धक्केशाही के बिल्कुल गलत गल के विरुद्ध आवाज उठाते आ, भावें वह कोई भी सुनने लिए उन्होंने बड़ा मुल तारना पैंदा, मुश्किलों का सामना करना पैंदा, उन्होंने विरोध का सामना करना पै रहा जी। जेकर देख के अंडिट करन दा यही भाव हुंदा तो फिर तो गुरु साहब नूं कोई मुश्किल ही ना आउंदी, राइट। जे असीं गुरु गोबिंद सिंह महाराज की गल करिए, जेकर वह देख के अंडिट कर लेंदे कि जुल्म करदे आ करन दिओ धक्के हुंदे आ होण दिओ, तां जिहड़े रजवाड़ा शाही आ जिन्हां लोकां दे हत्थ विच पोलिटिकल ताकत सी उह तां सिर्फ गुरु साहिब नूं सहयोग दिंदे, राइट। उहनां नाल लड़ाई झगड़ा करन दे बजाए उहनां उत्ते हमलावर होण दी थां उह तां सिर्फ सहयोग दिंदे, ठीक। पर नहीं, गुरु साहब ने क्योंकि उन्होंने वंगारे आ, उन्होंने विरुद्ध आवाज उठाई आ, आम लोगों को सुचेत किया कि जेकर तुहाड़ा तका हो रहा तो अखां मीच के ना बैठो, जेकर देख के अंडिठ करन दा यही भाव हुंदा जी, तां इहड़ा संघर्ष विढ़िया गया गुरु नानक साहब तों लैके इह संघर्ष विढ़न दी लोड़ ना पैंदी, राइट। फिर गुरबाणी भी तां थां पुर थां महाराज ने हर एक ऐसे व्यक्ति दे संस्था दे जिहड़ी भी इस कैटेगरी विच आउंदी आ इस श्रेणी नाल संबंधित आ, जिहड़ी लोकां दा शोषण कर रही आ, लोकां दा नुकसान कर रही आ, मनुखता दे मथे उत्ते कलंक बन रही आ, महाराज बड़े जोरदार शब्दां विच उहनां लोकां नूं कंडेम कर रहे आ, राइट। जेकर देख के अंडिठ करन दा इह भाव हुंदा तां गुरबाणी विच भी ऐसा सानूं पढ़न सुनन नूं ना मिलदा, ठीक। और इतिहास विच भी जो गुरु साहिबान वल्लों समय समय कदम उठाए गए आ इह उठाए हुए सानूं इस रूप विच दिखाई ना दिंदे जी, इस लई इह गल पहलां समझणी जरूरी आ कि देख के अंडिठ करन दा इह बिल्कुल भाव नहीं। देख के अंडिठ करन दा भाव बड़ा सीमित एक भाव आ कि सिख जिहड़ा जां जिहड़ा बंदा गुरु ग्रंथ साहिब दे अनुसार अपना जीवन जीउणा चाहुंदा, गुरु साहिब चाहुंदे आ कि ਉਹ ਕੇਵਲ ਇਸ ਗੱਲ 'ਤੇ ਰਸ ਨਾ ਲਵੇ ਕਿ ਮੈਂ ਦੂਜਿਆਂ ਦੇ ਔਗੁਣ ਹੀ ਲੱਭਣੇ ਆ, ਕਿਉਂਕਿ ਆਮ ਸਾਡਾ ਸੁਭਾਅ ਆਮ ਬੰਦੇ ਦਾ ਸੁਭਾਅ ਜੀ ਕਿ ਅਸੀਂ ਭਾਵੇਂ ਕਿੰਨਾ ਵੱਡਾ ਗੁਣੀ ਹੋਵੇ ਅਸੀਂ ਉਹਦੇ ਗੁਣਾਂ ਤੋਂ ਘੱਟ ਪ੍ਰਭਾਵਿਤ ਹੁੰਦੇ ਹਾਂ, ਠੀਕ। ਔਰ ਕੋਸ਼ਿਸ਼ ਰਹਿੰਦੀ ਆ ਕਿ ਇਹਦੀ ਕੋਈ ਕਮਜ਼ੋਰੀ ਲੱਭ ਜਾਵੇ, ਜੇ ਉਹਦੇ 'ਚ 99 ਚੰਗਿਆਈਆਂ 99 ਚੰਗਿਆਈਆਂ ਇੱਕ ਬੁਰਿਆਈ ਆ ਤਾਂ ਅਸੀਂ 99 ਚੰਗਿਆਈਆਂ ਛੱਡ ਦੇਣੀਆਂ, ਉਹਦੀ ਜਿਹੜੀ ਇੱਕ ਬੁਰਿਆਈ ਲੱਭੀ ਆ ਅਸੀਂ ਉਹਦਾ ਢਨੋਰਾ ਪਿੱਟਣ ਲੱਗ ਪਵਾਂਗੇ, ਠੀਕ। ਗੁਰੂ ਸਾਹਿਬ ਨੇ ਬਾਣੀ ਖਿਆਲ ਦਿੱਤਾ ਆਇਆ ਕਿ ਜੋ ਦੇਖਿਆ ਛਿਦਰ ਤੋਂ ਨਿੰਦਕ ਉਮਾ ਹੈ ਭਲੋ ਦੇਖ ਦੁੱਖ ਭਰੀ ਹੈ, ਕਿ ਮਨੁੱਖ ਦਾ ਸੁਭਾਅ ਜਿਹੜਾ ਨਿੰਦਕ ਆ ਜਿਹੜਾ ਇਹੋ ਜਿਹੀ ਰਹਿਣੀ ਵਿੱਚ ਵਿਸ਼ਵਾਸ ਰੱਖ ਰਹੇ ਆ ਕਿ ਜੇ ਕਿਸੇ ਦੀ ਉਹ ਚੰਗਿਆਈ ਦੇਖਦਾ ਤਾਂ ਖੁਸ਼ੀ ਨਹੀਂ ਹੁੰਦੀ ਉਹਨੂੰ, ਉਹਨੂੰ ਦੁਖੀ ਹੁੰਦਾ, ਦੁਖੀ ਹੋ ਜਾਂਦਾ, ਮਾਯੂਸ ਹੋ ਜਾਂਦਾ, ਪਰ ਜੇਕਰ ਕਮਜ਼ੋਰੀ ਨਜ਼ਰ ਆ ਜਾਵੇ ਫਿਰ ਉਹ ਖੁਸ਼ੀ ਫੁੱਲਿਆ ਨਹੀਂ ਸਮਾਉਂਦਾ। ਤੋ ਕਈ ਵਾਰ ਹੁੰਦਾ ਕਿ ਜਿਹੜੀਆਂ ਮੰਨ ਲਓ ਮੇਰੇ ਤੁਹਾਨੂੰ ਕੋਈ ਐਸੀ ਕਮਜ਼ੋਰੀ ਨਜ਼ਰ ਆਈ ਆ ਕਿ ਜਿਹਦਾ ਕੋਈ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਰਹੀ ਨਾ ਕਿਸੇ ਹੋਰ ਸਮਾਜ ਨੂੰ ਸੁਸਾਇਟੀ ਨੂੰ ਨੁਕਸਾਨ ਹੋ ਰਿਹਾ ਜੀ, ਪਰ ਉਹ ਠੀਕ ਨਹੀਂ, ਜੇਕਰ ਓਪਨ ਹੋਵੇ ਸਮਾਜ ਵਿੱਚ ਆਵੇ ਤਾਂ ਉਹਦੇ ਨਾਲ ਮੇਰੀ ਬਦਨਾਮੀ ਹੋਵੇਗੀ। ਤੁਸੀਂ ਮੰਨ ਲਓ ਮੇਰੀ ਉਹ ਕਮਜ਼ੋਰੀ ਦੇਖ ਲੈਂਦੇ ਹੋ
ਬਜਾਏ ਦੇ ਕਿ ਢਨੋਰਾ ਪਿੱਟਣ ਦੇ, ਤੁਸੀਂ ਜੇਕਰ ਉਹਨਾਂ ਨੂੰ ਪੜ੍ਹਦੇ ਜਾ ਕੇ ਸਮਝਾ ਦਿੰਦੇ ਹੋ ਕਿ ਭਾਈ ਸਾਹਿਬ ਤੁਸੀਂ ਇਹ ਜਿਹੜੀ ਗੱਲ ਕਰ ਰਹੇ ਹੋ ਇਹ ਬਹੁਤ ਗਲਤ ਹੈਗੀ ਆ, ਜੇ ਪਤਾ ਲੱਗਾ ਲੋਕਾਂ ਨੂੰ ਸਮਾਜ ਖਿਲਜੀ ਪੈ ਓਪਨ ਹੋ ਗਈ ਤਾਂ ਤੁਹਾਡੀ ਬਦਨਾਮੀ ਹੋਣੀ ਆ ਜੀ। ਉਹਦੇ ਕਿ ਠੀਕ ਵੇ ਆ ਜਾਂ ਜਾਂ ਤੁਸੀਂ ਦੇਖਦੇ ਹੋ ਨਜ਼ਰ ਚੁਰਾ ਲੈਂਦੇ ਹੋ, ਮੈਨੂੰ ਮਹਿਸੂਸ ਨਹੀਂ ਕਰਾਉਂਦੇ ਕਿ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਕਿ ਮੇਰੇ ਦੇ ਹੀਣ ਭਾਵ ਪੈਦਾ ਨਾ ਹੋਵੇ। ਮਤਲਬ ਉਹ ਐਸੀ ਕੋਈ ਗਲਤੀ ਨਹੀਂ, ਐਸਾ ਕੋਈ ਗੁਨਾਹ ਨਹੀਂ ਕਿ ਜਿਹਦਾ ਕੋਈ ਸੁਸਾਇਟੀ ਲਈ ਬਹੁਤ ਖਤਰਨਾਕ ਆ ਜੀ। ਅਸੀਂ ਦੇਖੀਏ ਅੱਜ ਦੇ ਅੱਜ ਸੋਸ਼ਲ ਮੀਡੀਆ 'ਚ ਕਈ ਵਾਰ ਲੋਕਾਂ ਦੀਆਂ ਘਰੇਲੂ ਗੱਲਾਂ ਜਿਹੜੇ ਕਿ ਈਵਨ ਹਸਬੈਂਡ ਵਾਈਫ ਦੀ ਜਿਹੜੀ ਪ੍ਰਾਈਵੇਟ ਲਾਈਫ ਆ ਜਿਹੜੀ, ਉਹ ਜੇਕਰ ਕਿਸੇ ਦੇ ਹੱਥ ਆ ਜਾਂਦੀ ਆ ਤਾਂ ਉਹ ਵੀ ਉਹ ਸੋਸ਼ਲ ਮੀਡੀਆ 'ਚ ਦੇ ਦਿੰਦਾ ਜੀ। ਉਹਦੇ ਨਾਲ ਕੀ ਹੁੰਦਾ, ਕਈ ਵਾਰ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਰਹੇ ਆ, ਰਾਈਟ, ਜਿਹਦੇ ਕੋਈ ਲਾਭ ਨਹੀਂ ਕਿਸੇ ਨੂੰ, ਉਹ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ ਜੀ। ਜਾਂ ਮੰਨ ਲਓ ਕੋਈ ਬੱਚੀ ਬੱਚਾ ਗਲਤ ਕਰ ਰਹੇ ਆ, ਠੀਕ ਆ ਕਿ ਉਹਨਾਂ ਦਾ ਉਹ ਠੀਕ ਨਹੀਂ, ਪਰ ਬਜਾਏ ਇਹਦੇ ਤੁਸੀਂ ਉਹਨਾਂ ਨੂੰ ਸਮਝਾ ਦਿਓ ਜਾਂ ਉਹਨਾਂ ਨੂੰ ਪੇਰੈਂਟਸ ਨੂੰ ਦੱਸ ਦਿਓ, ਤੁਸੀਂ ਉਹ ਜਾ ਕੇ ਉਹਨੂੰ ਪਾ ਦਿੰਦੇ ਹੋ ਮੁੜ ਕੇ ਸੋਸ਼ਲ ਮੀਡੀਆ 'ਚ, ਉਹਦੇ ਨਾਲ ਕੀ ਹੁੰਦਾ ਕਿ ਕਈ ਵਾਰ ਉਹਨਾਂ ਨੂੰ ਜਾਨ ਵੀ ਗੁਆਉਣੀ ਪੈਂਦੀ ਆ, ਰਾਈਟ। ਉਹਦੇ ਨਾਲ ਕੋਈ ਲਾਭ ਨਹੀਂ ਕਿਸੇ ਨੂੰ ਪਹੁੰਚਦਾ, ਜਾਂਦੇ ਹੋਵੇ ਨਾ ਕਿ ਉਹਦੇ ਨਾਲ ਬੜਾ ਸਮਾਜ ਦਾ ਭਲਾ ਹੋ ਗਿਆ, ਕੋਈ ਤੁਸੀਂ ਬੜਾ ਮਾਰਗ ਦਾ ਕੰਮ ਕਰ ਲਿਆ, ਰਾਈਟ, ਇਹ ਤਾਂ ਠੀਕ ਆ, ਪਰ ਇਹਦੇ ਨਾਲ ਕਿਸੇ ਨੂੰ ਕੋਈ ਲਾਭ ਨਹੀਂ ਪਹੁੰਚਾ, ਰਾਈਟ, ਪਰ ਉਹਦੇ ਨਾਲ ਜ਼ਿੰਦਗੀਆਂ ਕਈ ਤਬਾਹ ਤਬਾਹ ਹੋ ਗਈਆਂ। ਮਤਲਬ ਜਿਹੜਾ ਦੇਖ ਕੇ ਐਨਲਿਟ ਕਰਨ ਦਾ ਭਾਵ ਇਸ ਸੀਮਤ ਦਾਇਰੇ ਤੱਕ ਆ, ਨਾ ਕਿ ਇਸ ਵਿਸ਼ਾਲ ਹੈ ਕਿ ਤੁਸੀਂ ਕਿਸੇ ਦਾ ਗੁਨਾਹ ਦੇਖੋ, ਮੰਨ ਲਓ ਕੋਈ ਚੋਰੀ ਕਰ ਰਿਹਾ ਤਾਂ ਮੈਂ ਆਖੋ ਉਹ ਚੋਰੀ ਕਰ ਰਿਹਾ, ਅੱਖਾਂ ਬੰਦ ਕਰ ਲਵਾਂਗਾ, ਦੇਖ ਕੇ ਐਨਲਿਟ ਕਰ ਲਿਆ ਮੈਂ, ਨਹੀਂ, ਐਸਾ ਬਿਲਕੁਲ ਭਾਵ ਨਹੀਂ ਜੀ। ਕਈ ਵਾਰ ਖਿਮਾ ਸ਼ਬਦ ਵਰਤ ਲੈਂਦੇ ਹਾਂ ਅਸੀਂ, ਦੇਖ ਕੇ ਐਨਲਿਟ ਕਰਨ ਦਾ ਭਾਵ ਖਿਮਾ ਕਦ ਨਾਲ ਲੈ ਲੈਂਦੇ, ਪਰ ਖਿਮਾ ਔਰ ਦੇਖ ਕੇ ਐਨਲਿਟ ਕਰਨ ਵੀ ਸੂਕਸ਼ਮ ਜਿਹਾ ਭੇਵ ਆ। ਖਿਮਾ ਜਿਹੜੀ ਹੈਗੀ, ਜੇ ਮੇਰੇ ਨਾਲ ਕਿਸੇ ਨੇ ਵਧੀਕੀ ਕੀਤੀ ਆ, ਫਿਰ ਖਿਮਾ ਕਰੋਗੇ, ਫਿਰ ਤੁਸੀਂ ਠੀਕ ਉਹਨੂੰ ਖਿਮਾ ਕਰ ਦਿੰਦੇ ਹੋ ਵੀ ਕੋਈ ਗੱਲ ਨਹੀਂ, ਚੱਲ ਤੂੰ ਮੇਰੇ ਨਾਲ ਕੀਤੀ ਕੋਈ ਗੱਲ ਨਹੀਂ। ਜਾਂ ਮੰਨ ਲਓ ਮੇਰੇ ਹੱਥ ਵਿੱਚ ਤਾਕਤ ਆ, ਮੇਰੇ ਸਾਹਮਣੇ ਕੋਈ ਐਸਾ ਕੇਸ ਆਉਂਦਾ ਕਿ ਜਿਹਦੇ ਵਿੱਚ ਕੋਈ ਐਸਾ ਬੰਦਾ ਪੇਸ਼ ਕੀਤਾ ਜਾ ਰਿਹਾ ਕਿ ਜਿਹਨੇ ਕੋਈ ਵਧੀਕੀ ਕੀਤੀ ਆ, ਤਾਂ ਮੈਂ ਉਹਦੇ ਵਧੀਕੀ ਨੂੰ ਮੁਆਫ਼ ਕਰ ਦੇਵਾਂ, ਇਹ ਖਿਮਾ 'ਚ ਆ ਜਾਂਦਾ। ਦੇਖ ਕੇ ਅਨਡਿਠ ਇਹਦੇ ਵਿੱਚ ਨਹੀਂ ਆਉਂਦਾ, ਪਰ ਥੋੜ੍ਹਾ ਜਿਹਾ ਲਿੰਕ ਹੁੰਦਿਆਂ ਹੋਇਆ ਵੀ ਇੱਕ ਵੱਖਰਾ ਜਿਹੜਾ ਸਾਡਾ ਦ੍ਰਿਸ਼ਟੀਕੋਣ ਆ, ਰਾਈਟ। ਤੋ ਦੇਖ ਕੇ ਅਨਡਿਠ ਕਰਨਾ ਆਪਣੇ ਆਪ ਵਿੱਚ ਇਹ ਕਮਜ਼ੋਰੀ ਨਹੀਂ, ਇੱਕ ਬਹੁਤ ਵੱਡਾ ਗੁਣ ਸੀਗਾ ਕਿ ਜਿਹੜੇ ਸਾਡੀ ਉੱਚਤਾ ਦਾ, ਸਾਡੀ ਮਹਾਨਤਾ ਦਾ ਲਿਖਾਈ ਸੀਗਾ ਜੀ। ਪਰ ਅਸੀਂ ਸਹਿਜੇ ਸਹਿਜੇ ਜਿਹੜਾ ਬਾਕੀ ਸ਼ਬਦ ਜਿਹੜੇ ਆ, ਅਸੀਂ ਉਹਨਾਂ ਦਾ ਕੁਝੁਮਰ ਕੱਢ ਮਾਰਿਆ, ਭਾਵ ਕੋਈ ਸੀ ਕੁਝ ਲੈ ਲਿਆ, ਰਾਈਟ। ਇਸ ਲਈ ਜਿਹੜਾ ਦੇਖ ਕੇ ਅਨਡਿਠ ਕਰਨ ਦਾ ਭਾਵ ਵੀ ਜਿਹੜਾ ਕੁਝ ਦੋ ਧਿਰਾਂ, ਇੱਕ ਧਿਰ ਐਸੀ ਹੈ ਜਿਹੜੀ ਕਹਿੰਦੀ ਹੈ ਕਿ ਮੈਂ ਕਿਸੇ ਦੀ ਮੰਨ ਲਓ ਕੋਈ ਬੁਰਿਆਈ ਦੇਖੀ ਆ, ਕੋਈ ਚੀਜ਼ ਮਿਲਾਵਟ ਕਰ ਰਿਹਾ, ਮੈਨੂੰ ਪਤਾ ਲੱਗ ਗਿਆ ਮਿਲਾਵਟ ਕਰ ਰਿਹਾ ਜਾਂ ਪਖੰਡ ਕਰ ਰਿਹਾ, ਮੈਨੂੰ ਪਤਾ ਕਿ ਪਖੰਡ ਕਰ ਰਿਹਾ, ਰਾਈਟ। ਪਰ ਮੈਂ ਆਖਾਂ ਕੋਈ ਮੈਨੂੰ ਕੀ ਲੱਗੇ, ਮੈਂ ਦੇਖ ਕੇ ਆਦਾ ਜੀ ਮਹਾਰਾਜ ਨੇ ਕਿਹਾ ਦੇਖ ਕੇ ਅਨਡਿਠ ਕਰ ਦਿਓ ਜੀ, ਰਾਈਟ। ਇਹ ਦੇਖ ਕੇ ਅਨਡਿਠ ਕਰਨਾ ਨਹੀਂ, ਠੀਕ। ਇਹ ਸਮਾਜ ਦੀ ਸੇਵਾ, ਜੇਕਰ ਤੁਸੀਂ ਉਸ ਬੰਦੇ ਦੇ ਐਸੇ ਕੋ ਕਰਮ ਨੂੰ ਨਸ਼ਰ ਕਰ ਰਹੇ ਜੇ ਜੀ, ਆਮ ਲੋਕਾਂ ਤੱਕ ਪਹੁੰਚਾ ਰਹੇ ਜੇ ਕਿ ਭਾਈ ਆਹ ਬੰਦਾ ਜਿਹੜਾ ਧਾਰਮਿਕ ਬੁਰਕੇ ਵਿੱਚ ਵਿਚਰ ਰਿਹਾ, ਜਿਹਨੂੰ ਅਸੀਂ ਧਾਰਮਿਕ ਸਮਝ ਰਹੇ ਹਾਂ ਪਰ ਇਹ ਧਰਮੀ ਨਹੀਂ, ਜਾਂ ਇਹ ਜਿਹੜਾ ਬੰਦਾ ਆਪਣੇ ਆਪ ਨੂੰ ਬੜਾ ਇਮਾਨਦਾਰ ਅਖਵਾ ਰਿਹਾ ਪਰ ਇਹ ਇਮਾਨਦਾਰ ਨਹੀਂ, ਇਹ ਜਿਹੜੀ ਚੀਜ਼ਾਂ ਵੇਚ ਰਿਹਾ, ਇਹ ਚੀਜ਼ਾਂ ਵਿੱਚ ਮਿਲਾਵਟ ਕਰ ਰਿਹਾ ਜਿਹੜੀਆਂ ਕਿ ਇਨਸਾਨੀਅਤ ਲਈ ਬਹੁਤ ਘਾਤਕ ਆ, ਮਾਰੂ ਆ, ਇੱਥੇ ਦੇਖ ਕੇ ਅਨਡਿਠ ਕਰਨਾ ਨਹੀਂ। ਹਾਂ, ਕੁਝ ਐਸੇ ਸੱਜਣ ਆ ਜਿਹੜੇ ਕਹਿੰਦੇ ਆ ਕਿ ਸਾਡਾ ਇਹ ਸਿੱਖ ਸਿਧਾਂਤ ਦੇ ਅਨੁਕੂਲ ਨਹੀਂ ਦੇਖ ਕੇ ਅਨਡਿਠ ਕਰਨਾ, ਤਾਂ ਸ਼ਾਇਦ ਐਸੇ ਜਿਹੜੇ ਸੱਜਣ ਆ ਉਹ ਇਹਨਾਂ ਆਖਰੀ ਅਰਥ ਲੈ ਕੇ ਉਹ ਇਸ ਦਿਸ਼ਾ ਵੱਲ ਹੀ ਦੇਖ ਰਹੇ ਆ, ਠੀਕ। ਦੇਖ ਕੇ ਅਨਡਿਠ ਕਰਨਾ ਗੁਰਮਤ ਦੇ ਆਸ਼ੇ ਦੇ ਬਿਲਕੁਲ ਅਨੁਕੂਲ ਆ, ਠੀਕ, ਪਰ ਇਹਨੂੰ ਗੁਰਮਤ ਦੇ ਦਾਇਰੇ ਵਿੱਚ ਰੱਖ ਕੇ ਉਹ ਸੰਦਰਭ ਵਿੱਚ ਪ੍ਰਸੰਗ ਵਿੱਚ ਦੇਖ ਕੇ ਵਿਚਰਨ ਦੀ ਸਮਝਣ ਦੀ ਲੋੜ ਆ, ਰਾਈਟ, ਕਿ ਇਹਦੇ ਵਿੱਚ ਜਿਹੜਾ ਕੋਈ ਗੁਰਮਤ ਦਾ ਕੋਈ ਅਸੂਲੇ ਦੇ ਭੰਗ ਨਹੀਂ ਹੋਇਆ ਆ, ਬਲਕਿ ਗੁਰਬਾਣੀ ਵਿੱਚ ਜਦੋਂ ਗੁਰੂ ਬਾਰੇ ਦੱਸਿਆ, ਰੱਬ ਬਾਰੇ ਵੀ ਦੱਸਿਆ, ਤੋ ਆਖਿਆ ਸਾਡੇ ਉਹ ਪੜ੍ਹਦੇ ਟਕਦਾ, ਇਹਦਾ ਖੈਰ ਵੱਖਰਾ ਵਿਸ਼ਾ ਬਣ ਜਾਊਗਾ, ਅਸੀਂ ਉਹਦੇ ਨਾਲ ਉਸ ਵਿਸਾਰ ਨਾ ਜਾਈਏ, ਠੀਕ। ਤਾਂ ਇਸ ਲਈ ਜਿਹੜਾ ਦੇਖ ਕੇ ਅਨਡਿਠ ਕਰਨਾ ਇੱਕ ਸੀਮਤ ਦਾਇਰੇ ਵਿੱਚ ਇਹਦਾ ਭਾਵ ਲਿਆ ਗਿਆ ਆ ਕਿ ਜਿਹਦੇ 'ਚ ਕੋਈ ਕਿਸੇ ਦਾ ਨੁਕਸਾਨ ਨਹੀਂ ਹੋ ਰਿਹਾ ਜੀ, ਜਿਹਦਾ ਨਸ਼ਰ ਕਰਨ ਨਾਲ ਕੋਈ ਸੁਸਾਇਟੀ ਨੂੰ ਲਾਭ ਨਹੀਂ ਪਹੁੰਚਣ ਲੱਗਾ, ਕੋਈ ਭਲਾ ਨਹੀਂ ਕਿਸੇ ਦਾ ਹੋਣ ਲੱਗਾ ਜੀ, ਅਸੀਂ ਉੱਥੇ ਉਹਨੂੰ ਪਰਦਾ ਪਾ ਦੇਈਏ, ਖਾਮੋਸ਼ ਰਹਿ ਜਾਈਏ, ਜਾਂ ਚੰਗਾ ਇਹ ਹੈ ਕਿ ਉਹਨੂੰ ਪੜਦੇ ਨਾਲ ਅਸੀਂ ਦੱਸ ਦੇਈਏ, ਰਾਈਟ। ਜਾਂ ਕਈ ਵਾਰ ਹੁੰਦਾ ਕਿ ਕਈ ਐਸੀਆਂ ਗੱਲਾਂ ਹੁੰਦੀਆਂ ਕਿ ਜਿਹੜੀਆਂ ਕਿਸੇ ਲਈ ਮਾਰੂ ਵੀ ਨਹੀਂ ਹੁੰਦੀਆਂ, ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਰਹੀਆਂ ਹੁੰਦੀਆਂ ਜੀ, ਪਰ ਕੋਈ ਵਿਅਕਤੀ ਆਪਣੀ ਮੌਜ ਵਿੱਚ ਜਦੋਂ ਦੇਖਦਾ ਕੋਈ ਨਹੀਂ ਦੇਖ ਰਿਹਾ, ਉਹ ਕਰਮ ਕਰ ਰਿਹਾ ਹੁੰਦਾ, ਕਈ ਵਾਰ ਜੇਕਰ ਅਸੀਂ ਉਹਨੂੰ ਸਾਹਮਣੇ ਵੀ ਹੋ ਜਾਈਏ ਤਾਂ ਬੜਾ ਇੱਕ ਹੀਨ ਭਾਵ ਜਿਹਾ ਮਹਿਸੂਸ ਕਰਨ ਲੱਗ ਪੈਂਦਾ, ਉਹਦੇ ਅੰਦਰ ਇੱਕ ਗਿਲਟੀਨੈਸ ਵਾਲਾ ਭਾਵ ਆ ਜਾਂਦਾ। ਐਸੀ ਸਥਿਤੀ ਵਿੱਚ ਵੀ ਸਾਨੂੰ ਉਸ ਸਮੇਂ ਉਹਦੇ ਬਜਾਏ ਦੇ ਕਿ ਉਹਨੂੰ ਦੱਸਣ ਦੇ ਕਿ ਮੈਂ ਤੁਹਾਨੂੰ ਦੇਖ ਲਿਆ, ਉਹਨੂੰ ਨੀਵਾਂ ਦਿਖਾਉਣ ਦੇ
कि मेरे सामने अखा नीवियां करके रखे जो मैं सामने होवां राइट मतलब ये देख के एडिट करना सानू ये नहीं सिखाउंदा राइट सो असल में गुरु साहब का की सिद्धांत है जिस तरह तुम दस रहे हो इस बारे होर तुहाडे तों जानकारी लैने इस छोटी जिही ब्रेक तों बाद हर तरह की कानूनी सलाह लई जरूरत होंदी है तजर्बेकार ते एक्सपर्ट लॉ ग्रुप की जिथों तुहानू सही गाइडेंस मिल सके ऐसी ही एक लॉ फर्म है सबरवाल लॉ ग्रुप जिथे तुसी आके सही कानूनी सलाह लै सकते हो चंदन सबरवाल नामवर वकील हैं जो होर कानूनी माहरां नाल फैमिली लॉ विच स्पैशलाइज करते हैं डायवोर्स सैपरेशन एग्रीमेंट चाइल्ड ते स्पाउजल सपोर्ट समॉल क्लेम्स घरां दी खरीदो फरोखत प्रॉपर्टी डिविजन आदि बारे इन्हां दी एक्सपर्टीज का फायदा जरूर लो कॉल करो 604-638-6998 सो स्वागत करते हैं जी एक बार फिर आप सब अज इस प्रोग्राम दे विच मेरे नाल साथ दे रहे ने भाई जसबीर सिंह जी तो गलबात चल रही है कि देख के अंडित करना एक की कॉन्सैप्ट है सिखिज़म दे विच कि जो कुछ गलत हो रहा है उसनू नज़रअंदाज कर देना है गुरु साहब सानू की उपदेश कर रहे हैं इसी संबंध में गलबात चल रही है आओ होर जानकारी लेने जी सो भाई साहब कॉन्सैप्ट जिहड़ा एक वक्रा कॉन्सैप्ट असी कई बार इसनू देख के अंडित किया कह के नज़रअंदाज जिहा कर देंगे सो गुरु साहब असल में की कह के रहे हैं जी घातक भी नहीं मेरे नाल संबंध रखती है एक दे पावे है कि असीं मन विच उहदे प्रति मैल ना रखिए ठीक है कि जे किसी ने किया हमेशा गण बना के ना बैठ जाइए कि नहीं जी मेरा फाने समय ने आ किया मतलब बाकी लकीर खिंच दईए नहीं मत दिलू मुआफ करना एक बार आता दे देखो किमें असं करते हैं कि असी देख के अंडिठ बंदा हर बंदा करता एक प्रसंग एक प्रकरण में देखिए असं कि अपन दया जिहड़े अपने राइट अपना धड़ा अपना परिवार अपने सज्जन मित्र पड़दा पाना बड़ा नॉर्मल है उन्होंने पड़दा पाउंदा पर दूजियां दे मनुख नहीं पाउंदा गुरु साहब साडी सोच उपर उठा रहे आ कि जिस तरह नाल असीं अपने जिन्हां नूं समझदे आ जिन्हां नूं अपने कहिंदे आ असीं उन्हां बारे सोच रखदे आ साडी इह सोच सारिआं प्रति होणी चाहीदी आ ठीक हां इह शब्द फिर रिपीट कर देवां तां कि कोई गलत मैसेज ना जावे कि गुरु साहब ऐसी गल दी बिल्कुल प्रोड़ता नहीं कर रहे भावें कोई अपना चाहे बगाना कि जिदा उठाया होया कदम मनुखता लई घातक आ ਉਹਦੀ ਗੱਲ ਨਹੀਂ ਹੋ ਰਹੀ ਠੀਕ ਉਹ ਭਾਵੇਂ ਕੋਈ ਆਪਣਾ ਚਾਹੇ ਬਗਾਣਾ ਉਹਨੂੰ ਨਸ਼ਰ ਕਰਨਾ ਇਹ ਧਰਮ ਆ ਮਨੁੱਖ ਦਾ ਜੀ ਇਹ ਮਨੁੱਖ ਦਾ ਫਰਜ਼ ਆ ਠੀਕ ਉੱਥੇ ਉਦੋਂ ਇਹ ਸਵਾਲ ਨਹੀਂ ਹੋਣਾ ਚਾਹੀਦਾ ਕਿ ਮੇਰਾ ਆਪਣਾ ਜਾਂ ਬਗਾਣਾ ਪਰ ਉਹ ਐਸਾ ਹੀ ਰਿਹਾ ਕਿ ਜੇਕਰ ਮੇਰਾ ਆਪਣੇ ਧੜੇ ਦਾ ਭਾਵੇਂ ਉਹ ਜਿੰਨਾ ਕੁ ਕਰਮੀਆਂ ਕ੍ਰੈਡਿਟ ਲੈ ਸਾ ਮੈਂ ਉਹਦੀ ਸਪੋਰਟ 'ਤੇ ਖੜਾ ਠੀਕ ਮੈਨੂੰ ਯਾਦ ਆ ਇੱਕ ਵਾਰ ਕੋਈ ਧਾਰਮਿਕ ਸ਼੍ਰੇਣੀ ਨਾਲ ਸੰਬੰਧ ਰੱਖਣ ਵਾਲਾ ਇੱਕ ਵਿਅਕਤੀ ਜਿਹੜਾ ਉਹ ਕਿਸੇ ਕੁਕਰਮ ਦੋਸ਼ ਵਿੱਚ ਫੜਿਆ ਗਿਆ ਤਾਂ ਜਿਹੜੇ ਕੁਝ ਬੰਦੇ ਜਿਹੜੇ ਆਪਣੇ ਆਪ ਨੂੰ ਬਹੁਤ ਧਰਮੀ ਸਮਝਦੇ ਸੀ ਤੇ ਉਹਦੇ ਜਿਹੜੇ ਪਿੱਠ ਤੇ ਖੜੇ ਆਣ ਹੋਏ ਉਹਨਾਂ ਨੇ ਓਪਨਲੀ ਆਖਿਆ ਕਿ ਭਾਵੇਂ ਕੁਝ ਆ ਜਾਵੇ ਕਿਉਂਕਿ ਸਾਡੇ ਧੜੇ ਦਾ ਬੰਦਾ ਅਸੀਂ ਉਹਦੀ ਸਪੋਰਟ ਕਰਨੀ ਕਰਨੀ ਆ ਮਤਲਬ ਸਿੱਖੀ ਸਾਨੂੰ ਗੁਰੂ ਦੀ ਸਿੱਖੀ ਇਹ ਪਾਠ ਨਹੀਂ ਪੜਾਉਂਦੀ ਐਬਸੋਲੂਟਲੀ ਯਾ ਠੀਕ ਬੰਦਾ ਕੋਈ ਵੀ ਆ ਉਹਦੀ ਪਿੱਠ ਤੇ ਖੜੇ ਹੋਣ ਨੂੰ ਸਾਨੂੰ ਉਤਸ਼ਾਹਿਤ ਕਰਦੀ ਆ ਜੀ ਤੋ ਆਮ ਤੌਰ ਤੇ ਅਸੀਂ ਦੇਖਦੇ ਹਾਂ ਇੱਕ ਤੇ ਕਰਦੇ ਹਾਂ ਅਸੀਂ ਕਿ ਦੇਖ ਕੇ ਨਿਟ ਕਰਦੇ ਹਾਂ ਪਰ ਜਿਹੜੇ ਸਾਡੇ ਆਪਣੇ ਆ ਜਾਂ ਕਈ ਵਾਰ ਕਰਦੇ ਹਾਂ ਅਸੀਂ ਕਿ ਬਾਅਦ ਦੀ ਬਲੈਕਮੇਲ ਕਰਨ ਲਈ ਕਿ ਮੰਨ ਲਓ ਤੁਸੀਂ ਮੇਰੀ ਕੋਈ ਕੰਮ ਗਲਤੀ ਦੇਖ ਲਈ ਮੈਂ ਚੁੱਪ ਰਹੀ ਨਾ ਪਰ ਮੈਂ ਵਾਰਨਿੰਗ ਦੇ ਦੇਣਾ ਕਿ ਭਾਈ ਮੈਨੂੰ ਪਤਾ ਤੇਰੀ ਗੱਲ ਦਾ ਜੇ ਤੂੰ ਕੋਈ ਮਾੜੀ ਮੋਟੀ ਮੇਰੇ ਵਿਰੁੱਧ ਗਿਆ ਬੋਲਿਆ ਜਾਂ ਮੇਰੇ ਕੀ ਨਾਲ ਗਿਆ ਤਾਂ ਮੈਂ ਸਾਰੇ ਜੱਗ ਨੂੰ ਦੱਸ ਜਗਜ਼ਾਹਰ ਕਰ ਦੂੰਗਾ ਰਾਈਟ ਇਹ ਦੇਖ ਕੇ ਅੰਡਿਠ ਕਰਨਾ ਨਹੀਂ ਦੇਖ ਕੇ ਅੰਡਿਠ ਕਰਨਾ ਸਾਡੀ ਇੱਕ ਵਿਸ਼ਾਲਤਾ ਦਾ ਹਿਰਦੇ ਦੀ ਵਿਸ਼ਾਲਤਾ ਦਾ ਪ੍ਰਤੀਕ ਆ ਠੀਕ ਕਿ ਸਾਡਾ ਹਿਰਦਾ ਇੰਨਾ ਵਿਸ਼ਾਲ ਆ ਕਿ ਇਹਦੇ ਵਿੱਚ ਹੋਰ ਸਭ ਕੁਝ ਸਮਾ ਰਿਹਾ ਪਰ ਈਰਖਾ ਦਵੈ ਜਾਂ ਬਦਲੇ ਦੀ ਭਾਵਨਾ ਨਹੀਂ ਰਾਈਟ ਕਿਸੇ ਨੂੰ ਕਿਸੇ ਦੀ ਕਮਜ਼ੋਰੀ ਨੂੰ ਦੇ ਕੇ ਉਹਨੂੰ ਬਲੈਕਮੇਲ ਕਰਨ ਦੀ ਭਾਵਨਾ ਸਾਡੇ ਅੰਦਰ ਰਚ ਮੰਤਰ ਵੀ ਨਹੀਂ ਠੀਕ ਤੋ ਦੇਖ ਕੇ ਅੰਡਿਠ ਕਰਨਾ ਸਾਡੇ ਇੱਕ ਵਿਅਕਤੀਗਤ ਪੱਧਰ ਤੱਕ ਆ ਕਿ ਜਿਹੜਾ ਮੇਰੇ ਨਾਲ ਸੰਬੰਧ ਰੱਖਦਾ ਜਾਂ ਕੋਈ ਆਪਣੇ ਨਾਲ ਰੱਖ ਰਹੇ ਆ ਤਾਂ ਅਸੀਂ ਉਹਨੂੰ ਇਸ ਢੰਗ ਨਾਲ ਨਸ਼ਰ ਨਾ ਕਰੀਏ ਜਗਜ਼ਾਰ ਨਾ ਕਰੀਏ ਕਿ ਕਿਸੇ ਨੂੰ ਲਾਭ ਵੀ ਨਾ ਪਹੁੰਚੇ ਔਰ ਦੂਜੇ ਦੀ ਜ਼ਿੰਦਗੀ ਤਬਾਹ ਹੋ ਜਾਵੇ ਜਿਹੜਾ ਕਿ ਆਮ ਐਸਾ ਜੋ ਹੋ ਰਿਹਾ ਠੀਕ ਗੁਰੂ ਸਾਹਿਬ ਸਾਨੂੰ ਉੱਥੇ ਲਿਜਾਣਾ ਚਾਹੁੰਦੇ ਆ ਕਿ ਜਿੱਥੇ ਸਾਡੇ ਅੰਦਰ ਇਹੋ ਜਿਹੀ ਸੋਚ ਜਿਹੜੀ ਆ ਉਹ ਭਾਰੂ ਹੋਵੇ ਸਾਡੇ ਅੰਦਰ ਸਹੀ ਅਰਥਾਂ ਵਿੱਚ ਜਿਹੜੀ ਇਨਸਾਨੀਅਤ ਆ ਜੀ ਇਨਸਾਨੀਅਤ ਗੁਰੂ ਕੋਲੋਂ ਸਿੱਖ ਕੇ ਅਸੀਂ ਅਮਲੀ ਰੂਪ ਵਿੱਚ ਉਹਨੂੰ ਅਪਣਾ ਸਕੀਏ ਜਿਹੜੀ ਬੁਰਿਆਈ ਆ ਭਾਵੇਂ ਬੁਰਿਆਈ ਕਰਨ ਵਾਲਾ ਕੋਈ ਵੀ ਆ ਜੀ
चाहे सो कॉल्ड अपना चाहे वह बगाना जिहड़ा मनुखता लई घातक आ उहदे दे के अंडिठ करन दा संकल्प नहीं बल्कि उन्हों जोरदार शब्दां विच जग जाहर करन दी लोड़ आ और एक सेवा बल्कि इंज आ कि इह वी भगती दा एक हिस्सा राइट जिहड़ा गुरमुख दा कंसैप्ट आ भगती दा उह केवल माला फड़ के बैठण दा नहीं बल्कि इस तरह का जीवन ढंग भी एक भगती का हिस्सा भगती का अंग आ जी कि तुसी ऐसा करके समाज की बहुत बड़ी सेवा कर रहे हो राइट मान लो कोई ऐसा मनु कदम पुट रहा कि जिस उस पुटे हुए कदम नाल मनुखता नु बहुत नुकसान पहुंच रहा जी जां कोई कोई बंब रख बैठा बंब ब्लास्ट होया कि बेगुनाह लोग मारे जाएंगे राइट हुण मैं देख के आखा बंब रख गया हो मैं देख के आखा मन कर ला मैं देख के एडिट करना नो नहीं ये देख के एडिट करना नहीं बल्कि उस समय ਉਹਨੂੰ ਨਸ਼ਰ ਕਰਨਾ ਜਗਜ਼ਾਹਰ ਕਰਨਾ ਫਰਜ਼ ਹੈ ਮੇਰਾ ਉਹ ਮੇਰਾ ਫਰਜ਼ ਆ ਔਰ ਇਹ ਵੀ ਭਗਤੀ ਦਾ ਇੱਕ ਹਿੱਸਾ ਠੀਕ ਇਹਦੇ ਲਈ ਭਾਵੇਂ ਮੈਨੂੰ ਨੁਕਸਾਨ ਵੀ ਉਠਾਉਣਾ ਪਵੇ ਮੈਨੂੰ ਆਪਣਾ ਹੋਰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਵੇ ਤਾਂ ਉਹ ਤੋਂ ਘਬਰਾਉਣ ਦੀ ਲੋੜ ਨਹੀਂ ਇਹ ਦੇਖ ਕੇ ਐਡਿਟ ਕਰਨ ਦੀ ਸ਼ਕਤੀ ਆ ਠੀਕ ਤੋ ਦੇਖ ਕੇ ਐਡਿਟ ਕਰਨਾ ਜਿਹੜਾ ਕੋਈ ਸੀਮਤ ਜਿਹਾ ਦਾਰਾ ਐਸਾ ਨਹੀਂ ਕਿ ਜਿਹੜੇ ਸਾਨੂੰ ਕੋਈ ਕਮਜ਼ੋਰ ਬਣਾਉਂਦਾ ਹੋਵੇ ਜੀ ਦੂਜੇ ਦੇ ਮਨੁੱਖਾਂ ਦੇ ਔਗਣਾਂ 'ਤੇ ਪਰਦਾ ਪਾਉਣ ਦੀ ਗੱਲ ਕਰਦਾ ਹੋਵੇ ਇਸ ਤਰ੍ਹਾਂ ਦਾ ਕਿ ਜਿਹੜੇ ਔਗਣ ਇਨਸਾਨੀਅਤ ਦੀ ਸੱਚਮੁੱਚ ਮਾਰੂ ਆ ਨਹੀਂ ਗੁਰਮਤਿ ਵਿੱਚ ਐਸੇ ਸੰਕਲਪ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਆ ਜੀ ਤੋ ਦੇ ਕੇ ਅੰਡਿਠ ਕਰਨਾ ਜਿਹੜਾ ਇਹ ਆਪਣੇ ਆਪ ਵਿੱਚ ਜਿਹੜਾ ਜਿਸ ਅਰਦਾਸ ਦੇ ਜਿਸ ਪਹਿਰੇ ਵਿੱਚ ਆਉਂਦਾ ਤੁਸੀਂ ਦੇਖੋ ਕਿਤੇ ਬੜਾ ਕੁਝ ਦੱਸਿਆ ਆ ਜੀ ਪੰਜਾਂ ਪਿਆਰਿਆਂ 'ਚੋਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਨਾਮ ਬਣ ਸਕਿਆ ਦੇ ਕੇ ਅੰਡਿਠ ਕੀਤਾ ਰਾਈਟ ਇਹ ਇੱਕ ਇਹ ਵੀ ਗੁਣ ਆ ਇਹੀ ਕਾਰਨ ਆ ਕਿ ਜਿਹਨਾਂ ਲੋਕਾਂ ਦੇ ਸਿੱਖਾਂ ਨੂੰ ਉਹਨਾਂ ਸਮਿਆਂ ਵਿੱਚ ਤਸੀਹੇ ਦਿੱਤੇ ਬੜੀ ਬੁਰੀ ਤਰ੍ਹਾਂ ਨਾਲ ਕੋਹ ਕੋਹ ਕੇ ਮਾਰਿਆ ਜੀ ਪਰ ਫਿਰ ਵੀ ਸਿੱਖਾਂ ਦੇ ਮਨ ਵਿੱਚ ਸਮੁੱਚੀ ਕੌਮ ਪ੍ਰਤੀ ਧਰਮ ਪ੍ਰਤੀ ਕਦੀ ਇਹੋ ਜਿਹਾ ਖਿਆਲ ਨਹੀਂ ਆਇਆ ਰਾਈਟ ਮੈਂ ਕੋਈ ਉਦਾਹਰਣ ਦੇਵਾਂ ਇਤਿਹਾਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਹੀ ਕਰੀਏ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਜਦ ਕਿ ਹਕੂਮਤ ਨੇ ਇਹ ਵੀ ਐਲਾਨ ਕਰ ਦਿੱਤਾ ਕਿ ਜਿਹੜੇ ਵੀ ਸਿੱਖ ਧਰਮ ਨਾਲ ਸੰਬੰਧਿਤ ਕੋਈ ਵੀ ਮਿਲਦਾ ਤਾਂ ਉਹਨੂੰ ਮੌਤ ਦੇ ਘਾਟ ਉਤਾਰ ਦੇਵੋ ਫਿਰ ਇਨਾਮ ਵੀ ਬਕਾਇਦਾ ਰੱਖੇ ਗਏ ਜੀ ਸਮੁੱਚੀ ਕੌਮ ਨੂੰ ਫਤਵਾ ਦਿੱਤਾ ਗਿਆ ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਵੀ ਹਕੂਮਤ ਦੇ ਵਿਰੁੱਧ ਜ਼ੁਲਮ ਦੇ ਵਿਰੁੱਧ ਤਾਂ ਜ਼ਰੂਰ ਸੰਘਰਸ਼ ਜਾਰੀ ਰੱਖੇ ਆ ਪਰ ਕੇਵਲ ਇਸਲਾਮ ਨਾਲ ਕੋਈ ਸੰਬੰਧ ਰੱਖਦਾ ਉਹਨੂੰ ਆਪਣਾ ਦੁਸ਼ਮਣ ਨਹੀਂ ਸਮਝਿਆ ਬਲਕਿ ਉਹਨਾਂ ਦੀ ਜਿਹੜੀ ਪਰਜਾ ਸੀ ਜੇਕਰ ਉਹ ਇਸਲਾਮ ਨਾਲ ਸੰਬੰਧ ਰੱਖਦੀ ਸੀ ਉਹਨਾਂ ਨੂੰ ਵੀ ਉਨੇ ਹੀ ਹੱਕ ਦਿੱਤੇ ਗਏ ਰਾਈਟ ਉਹ ਵੀ ਉਸੇ ਤਰ੍ਹਾਂ ਉਸੇ ਆਜ਼ਾਦੀ ਵਿੱਚ ਰਹਿ ਰਹੇ ਸੀਗੇ ਉਹਨਾਂ ਨੇ ਇਸਨੂੰ ਧਰਮ ਯੁੱਧ ਇਸ ਰੂਪ ਉਹਨੂੰ ਰੂਪ ਨਹੀਂ ਦਿੱਤਾ ਰਾਈਟ ਕਿ ਦੂਸਰੇ ਧਰਮਾਂ ਵਾਸਤੇ ਵੱਖਰਾ ਕਾਨੂੰਨ ਤੇ ਆਪਣੇ ਵਾਸਤੇ ਵੱਖਰਾ ਈਵਨ ਜਿਹੜੇ ਹੁਣ ਮੈਂ ਜਿਹੜੇ ਲੋਕਾਂ ਨੇ ਮਤਸੁਪਣੇ ਕਾਰਨ ਉਹਨਾਂ ਦੇ ਇਲਜ਼ਾਮ ਲਾਏ ਕਿ ਉਹਨਾਂ ਨੇ ਇਸਲਾਮ ਅਤੇ ਜਿਹੜੇ ਧਰਮ ਮੰਦਰ ਸੀ ਮਸਤਾਂ ਸੀ ਉਹ ਡਗਾ ਦਿੱਤੀਆਂ ਅੱਜ ਵੀ ਸਰਹੰਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੋਂ ਪਹਿਲਾਂ ਦੇ ਮਜ਼ਾਰ ਔਰ ਧਾਰਮਿਕ ਸਥਾਨ ਉਹਨਾਂ ਦੇ ਮੌਜੂਦ ਆ ਔਰ ਦੂਜੀਆਂ ਥਾਵਾਂ ਵਿੱਚ ਵੀ ਮੌਜੂਦ ਆ ਜਿਹੜੇ ਇਸ ਗੱਲ ਦਾ ਲਖਾਇਕ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਨੂੰ ਛੇੜਿਆ ਤੱਕ ਨਹੀਂ ਰਾਈਟ ਤੁਸੀਂ ਇੱਕ ਉਦਾਹਰਣ ਦੇ ਰਹੇ ਹਾਂ ਕਿ ਭਾਵੇਂ ਹਕੂਮਤ ਨੇ ਫਤਵਾ ਦੇ ਦਿੱਤਾ ਪਰ ਫਿਰ ਵੀ ਸਿੱਖਾਂ ਨੇ ਹਕੂਮਤ ਦੇ ਇਸ ਫਤਵੇ ਦੇ ਹੁੰਦਿਆਂ ਵੀ ਆਪਣੀ ਲੜਾਈ ਨੂੰ ਇਸਲਾਮ ਵਿਰੋਧੀ ਰੂਪ ਨਹੀਂ ਦਿੱਤਾ ਰਾਈਟ ਇਹ ਦੇਖ ਕੇ ਅੰਡਿਠ ਕਰਨ ਦੀ ਸ਼ਕਤੀ ਆ ਜੀ ਕਿ ਭਾਵੇਂ ਉਹ ਸਮਝਦੇ ਆ ਕਿ ਜਿਹਨਾਂ ਲੋਕਾਂ ਦੇ ਹੱਥਾਂ ਵਿੱਚ ਹਕੂਮਤ ਆ ਭਾਵੇਂ ਇਹ ਇਸਲਾਮ ਨਾਲ ਸੰਬੰਧ ਰੱਖਦੇ ਆ ਪਰ ਅਸਲ ਵਿੱਚ ਇਹ ਇਸਲਾਮ ਦੇ ਸੱਚੇ ਪੈਰੋਕਾਰ ਨਹੀਂ ਆ ਤੋ ਜਿਹੜਾ ਦੇਖ ਕੇ ਅੰਡਿਠ ਕਰਨਾ ਆਪਣੇ ਆਪ ਵਿੱਚ ਇੱਕ ਆਤਮਿਕ ਬਲ ਦਾ ਪ੍ਰਤੀਕ ਆ ਇੱਕ ਆਤਮਿਕ ਸ਼ਕਤੀ ਆ ਇੱਕ ਸਾਡੀ ਵਿਸ਼ਾਲਤਾ ਦੀ ਸਾਡੀ ਦੂਰਦ੍ਰਿਸ਼ਟੀ ਦੀ ਸਾਡੀ ਖਿਮਾ ਵਾਲੇ ਦੈਵੀ ਗੁਣ ਦੀ ਇਹ ਜਿਹੜੀ ਦੇਖ ਕੇ ਅੰਡਿਠ ਕਰਨ ਦੀ ਭਾਵਨਾ ਜਿਹੜੀ ਆ ਇਹਦੇ ਵਿੱਚ ਉਜਾਗਰ ਹੁੰਦੀ ਆ ਇਸ ਲਈ ਆਪਣੇ ਆਪ ਵਿੱਚ ਸ਼ਬਦ ਬੜਾ ਮਹੱਤਵਪੂਰਨ ਸ਼ਬਦ ਆ ਅੱਜ ਅਸੀਂ ਨਿੱਕੀਆਂ ਗੱਲਾਂ ਦੇਖ ਕੇ ਵੀ ਅੱਜ ਦੇ ਜ਼ਿਆਦਾ ਲੋੜ ਆ ਸਾਨੂੰ ਕਿਉਂਕਿ ਪਹਿਲਾਂ ਤਾਂ ਇੰਨੇ ਸਾਧਨ ਨਹੀਂ ਸੀਗੇ ਰਾਈਟ ਪਹਿਲਾਂ ਤਾਂ ਇੰਨਾ ਸੀ ਮੈਨੂੰ ਪਤਾ ਲੱਗਾ ਮੈਂ ਤੁਹਾਨੂੰ ਦੱਸ ਦੂੰ ਗੁਆਂਢੀ ਨੂੰ ਦੱਸ ਦੂੰ ਜਿਹਨੂੰ ਮਿਲੂ ਉਹਨੂੰ ਦੱਸੂਗਾ ਜੀ ਫਿਰ ਚਲੋ ਫੋਨ ਆ ਗਿਆ ਚਿੱਠੀ ਪੱਤਰ ਹੋ ਗਿਆ ਫੋਨ ਆ ਗਿਆ ਹੁਣ ਤਾਂ ਸੋਸ਼ਲ ਮੀਡੀਆ 'ਚ ਪਾ ਦੇਵੋ ਜੀ ਦੁਨੀਆਂ ਦੇ ਬਿਲਕੁਲ ਕੋਨੇ ਕੋਨੇ ਚਲੀ ਜਾਂਦੀ ਹੈ ਖਬਰ ਇੱਕ ਮਿੰਟਾਂ ਸਕਿੰਟਾਂ ਵੀ ਚਲੀ ਜਾਂਦੀ ਆ ਔਰ ਐਸੀਆਂ ਖਬਰਾਂ ਨਸ਼ਰ ਹੋ ਰਹੀਆਂ ਕਿ ਜਿਹਨਾਂ ਦਾ ਕਿਸੇ ਨੂੰ ਕੋਈ ਲਾਭ ਨਹੀਂ ਪਹੁੰਚ ਰਿਹਾ ਸਵਾਏ ਦੇ ਕਿ ਪਰਿਵਾਰਾਂ ਦੇ ਉਹਨਾਂ ਪਰਿਵਾਰਾਂ ਨੂੰ ਫਰਕ ਪੈ ਰਿਹਾ ਔਰ ਕਈਆਂ ਨੂੰ ਆਪਣੀ ਜਾਨ ਤੋਂ ਹੱਦ ਧੋਣੇ ਪੈ ਰਹੇ ਆ ਤੋ ਇਸ ਲਈ ਦੇਖ ਕੇ ਅੰਡਿਠ ਕਰਨਾ ਅੱਜ ਬੜਾ ਹੀ ਸਾਰਥਕ ਆ ਸਾਨੂੰ ਇਹਦੇ ਪਾਵਰ ਦੀ ਸਮਝਣ ਦੀ ਲੋੜ ਆ ਕਿ ਗੁਰੂ ਸਾਹਿਬ ਨੇ ਸਾਡੇ ਬਜ਼ੁਰਗਾਂ ਨੇ
गुरु साहबान दिख्या आधार बना के अरदास भी जो शब्द वरते सीगे ये शब्द कहण मात्र शब्द नहीं गए बल्कि इन्होंने पिछे सारा समुचा सिख फलसफा राइट गुरु ग्रंथ साहब का पूरा सिद्धांत सिद्धांत है जिहड़ा कि सानू अज सानू दस रहा कि असी समाज भी किस तरह नाल विचरना राइट असी दूजे दे औगुण लभण विच रस नहीं लैना बल्कि सांझ की जै गुणा गिरी छोड़ औगुण चली है असी इस दे धारनी बनना तो देख के एडिट करना अपने आप विच इस संकल्प साढ़े सामने पेश कर रहे हैं राइट बिल्कुल जी बहुत एक यूनिक कॉन्सैप्ट है देख के एडिट करना क्योंकि ये इन्ना ईजी नहीं जिन्ना लगता है लेकिन क्योंकि परस्पेक्टिव जब तक साडा चेंज नहीं होएगा तद तक सानू समझ नहीं आएगी कि गुरु साहब की कह रहे हैं भावनात्मक जो मीनिंग है तो दूसरे पास अखरी मीनिंग असी कई बार सिर्फ अखरी मीनिंग्स तक ही सीमित रह जाने तो कई बार सुनने जो तुम दसिया कि भाई साहब लोग जड़े ने ये कहें तो गुरु भी कहें कि छोड़ो इनू जबकि गुरु साहब तो कुछ होर कह रहे थे अखीर दसो कि हुण ये जी सोच हैगी बिरती दे विच किवें तब्दीली लियांदी जाए बाणी तो बहुत पढ़ी जा रही हैगी लेकिन उसके बावजूद जदों इहो जिहे शब्द जां वैसे भी असी कई बार बाणी नू अपने मुफाद लई कई बार चेंज करना चाहते हैं जां कर दिंदे हैं की करन दी लोड़ है कित्थों शुरुआत की जाए देखो बाणी सब को बहुत वड्डा साधन आ बाणी पढ़ी बहुत जा रही है कोई शक नहीं राइट पर बाणी पढ़ने लई पढ़ी जा रही है बाणी पढ़नी आ पर ये पढ़ने लई कि असी इहदे च लिखिया की आ राइट समझण लई ठीक पर बदकिस्मती है कि साडे विचों ये तत् अलोप हो गया राइट साडे रस्मी जिहड़े आ पाठ ओ उहनां दी गिनती दिन पर दिन वधदी जा रही आ पर विचारात्म पख जिहड़ा ओ साडा घटदा जा रहा एब्सोल्युटली आस करदे आ जी कि ये जिहड़ा घटदा जा रहा निखार वाले पासे जो असीं जा रहे हां सानू समझ आए तो असी वापस ओ प्रिस्टाइन ग्लोरी जिहड़ी जिस ते सानू माण है उसनू असीं अडॉप्ट करिए तुहाडा धन्नवाद वाहिगुरू जी का खालसा वाहिगुरू जी की फतेह जी इस नाल करदे जी अज्ज दे इस प्रोग्राम दी इत्थे ही समाप्ति फीडबैक जरूर देना 604-603-7555 या फिर ईमेल जरिए भी संपर्क कर सकते हो harpreetsingshow@gmail.com ये सारे एपीसोड्स तुसी दोबारा भी वेखना चाहो तो जा सकते हो youtube.com/harpreetsingshow असीं धन्नवादी अपने स्पॉन्सर दे एडवरटाइजर्स दे जिन्हां दी बदौलत प्रोग्राम तुहाडे तक पहुँचते हैं और इस प्रोग्राम नूं निरंतर अगे चलाउण वास्ते तुहाडे सहयोग की आस भी रखते हैं क्योंकि असीं समां खरीदते हैं जॉय टीवी तों ते उस तों बाद तुहाडे तक ये प्रोग्राम्स लैके हाजिर होंदे हां सो स्पॉन्सरशिप लई या एडवर्टाइजमेंट लई जरूर संपर्क करना इत्थे ही प्रोग्राम की समाप्ति है जी फिर मुलाकात होएगी तद तक गुड बाय।